जी बिस्मिल्लाहिर्रहमानिर्रहीम। अस्सलाम वालेकुम। क्या हाल है नाज़रीन, सब ठीक हैं। ਅੱਜ ਅਸੀਂ ਤੁਹਾਨੂੰ ਇੱਕ ਐਸਾ ਟੋਟਕਾ ਦੱਸਣ ਲੱਗੇ ਹਾਂ ਕਿ ਜਿਹੜਾ ਘਰ ਦੇ ਵਿੱਚ ਸਾਨੂੰ ਸਾਡੇ ਕੋਲ ਹਰ ਵਕਤ ਹੁੰਦਾ ਹੈ ਤੇ ਉਹ ਅਸੀਂ ਅਗਰ ਉਹ ਟੋਟਕਾ ਯੂਜ਼ ਕਰ ਲਈਏ ਤਾਂ ਅਸੀਂ ਬਹੁਤ ਸਾਰੀਆਂ ਦਵਾਈਆਂ ਜਿਹੜੀਆਂ ਅਸੀਂ ਖਾ ਲੈਂਦੇ ਹਾਂ ਔਰ ਤੋਂ ਅਸੀਂ ਜਿਹੜਾ ਦਵਾਈਆਂ ਤੋਂ ਅਸੀਂ ਬਚ ਸਕਦੇ ਹਾਂ। ਉਹ ਕੀ ਚੀਜ਼ ਹੈ? ਉਹ ਇਹ ਵੇ ਕਿ ਜਿਹੜਾ ਹੁੰਦਾ ਜੇ ਤੇਲ, ਜਿਹੜਾ ਸੂਰਜਮੁਖੀ ਦਾ ਤੇਲ ਹੁੰਦਾ ਜੇ, ਜਿਹਨੂੰ ਸਨਫਲਾਵਰ ਕਹਿੰਦੇ ਆ, ਤੇ ਪਾਕਿਸਤਾਨ 'ਚ ਡਾਲਡਾ ਘਿਓ ਹੁੰਦਾ ਹੈ। ਤੇਲ ਵੀ ਹੁਣ ਮਿਲ ਜਾਂਦਾ ਹੈ, ਲੇਕਿਨ ਅਗਰ ਤੁਹਾਡੇ ਕੋਲ ਡਾਲਡਾ ਘਿਓ ਹੋਈਏ ਤੇ ਉਹਨੂੰ ਤੁਸੀਂ ਗਰਮ ਕਰ ਲਓ ਨਾ ਤੇ ਉਹ ਤੁਹਾਡਾ ਤੇਲ ਬਣ ਜਾਏਗਾ। ਅੱਛਾ, ਇਹ ਹੁਣ ਇਹਦੇ ਫਾਇਦੇ ਕੀ ਜੇ? ਅਗਰ ਤੁਹਾਨੂੰ ਜਿਹੜਾ ਜ਼ੁਕਾਮ ਲੱਗਾ ਹੈ ਨਾ, ਤੇ ਜ਼ੁਕਾਮ ਲੱਗਾ ਹੈ ਜਾਂ ਤੁਹਾਨੂੰ ਗਲਾ ਖਰਾਬ ਹੈ, ਤੇ ਅਗਰ ਤੁਹਾਨੂੰ ਨਾਲ ਨਿਛਾਂ ਆਉਣ ਡਈਆਂ ਨੇ, ਜਿਹਨੂੰ ਤੁਸੀਂ ਛੀਕਾਂ ਕਹਿੰਦੇ ਹੋ, ਅਗਰ ਤੁਹਾਨੂੰ ਛੀਕਾਂ ਆਉਣ ਡਈਆਂ ਨੇ ਤੇ ਤੁਸੀਂ ਇਹਨੂੰ ਲਾਵੋ ਤੇ ਤੁਹਾਡੇ ਉਸ ਟਾਈਮ ਛੀਕਾਂ ਖਲੋ ਜਾਣਗੀਆਂ, ਨਿਛਾਂ ਜਿਹੜੀਆਂ ਨੇ ਖਲੋ ਜਾਣਗੀਆਂ। ਤੇ ਉਹ ਇਹ ਲਾਉਣ ਦਾ ਤੁਹਾਨੂੰ ਇਹ ਫਾਇਦਾ ਹੋਏਗਾ, ਜਿਹੜੀ ਅਸੀਂ ਗੋਲੀਆਂ ਖਾ ਲੈਂਦੇ ਹਾਂ ਪੈਰਾਸੀਟਾਮੋਲ, ਤੇ ਮਾੜਾ ਜ਼ੁਕਾਮ ਹੋਏ ਅਸੀਂ ਪੈਰਾਸੀਟਾਮੋਲ ਦੀ ਗੋਲੀ ਖਾ ਲੈਂਦੇ ਹਾਂ, ਜਿਹੜੀ ਬਹੁਤ ਨੁਕਸਾਨदेह ਹੁੰਦੀਆਂ ਨੇ। तो गोलियों को जो परहेज़ करना चाहिए, खाने के लिए परहेज़ करना चाहिए। तो मज़ीद अम्मी जी बताएं आप इसको किस तरह लगाना है और इसके क्या क्या फ़ायदे हैं? अगर निछां आउंदियां होण फिर उन्होंने गर्म करके ते सिर नूं लाओ ते नक नूं ला लो ते गले नूं ला लो। अब्बल ते सिर नूं ही लाओ तो उस वेले निछां खलो जांदियां ते तेल ला के गले सिर नूं ते उत्ते जरा कोई मोटा कपड़ा लपेट लो, उस वेले निछ खलो जाएगी। ते करोना वायरस लई सारा सर्दियां ही लांदे रहे हैं गले नूं तेल, ते वो बिल्कुल आराम रहा। निछ आउंदी भी नहीं सी, जे आउंदियां भी सन ते उस वेले आराम आ जांदा सी। अगर वड्डियां नूं ते ਇਹ ਵੇ ਨਾ ਕਿ ਜੇ ਨਿਛਾਂ ਆਉਣ ਲੱਗਣ ਤੇ ਸਿਰ ਨੂੰ ਲਾਓ ਆਰਾਮ ਆ ਜਾਂਦਾ। ਜਿਹੜੇ ਛੋਟੇ ਬੱਚੇ ਨੇ ਸਰਦੀਆਂ ਹੋਣ ਤੇ ਉਹਨਾਂ ਨੂੰ ਗਰਮ ਕਰਕੇ ਤੇ ਤੁਸੀਂ ਛਾਤੀ ਤੇ ਵੀ ਮਾਲ ਦਿਓ, ਪਿੱਛੇ ਵੀ ਮਾਲ ਦਿਓ। ਉਹ ਠੰਡ ਲੱਗੀ ਹੋਏ ਉਸੇ ਵੇਲੇ ਫੌਰੀ ਆਰਾਮ ਆ ਜਾਂਦਾ, ਉਹਦਾ ਬੱਚੇ ਦਾ ਸਾਹ ਸਹੀ ਹੋ ਜਾਂਦਾ। ਇਹ ਬੜਾ ਵੱਡਾ ਟੋਟਕਾ ਹੈ, ठीक। ਡਾਕਟਰ ਕੋਲ ਨਹੀਂ ਜਾਣਾ ਪੈਂਦਾ। ਜਿਹੜੇ ਇਹ ਨਹੀਂ ਕਿ ਰਾਤ ਨੂੰ ਹੀ ਮਲਣਾ, ਜਿਹੜੇ ਵੇਲੇ ਤੁਹਾਡਾ ਦਿਲ ਕਰੇ ਉਹਨੂੰ ਮਲੋ। ਜ਼ੈਤੂਨ ਦੇ ਤੇਲ ਦਾ ਤੇ ਵਾਹ ਹੁੰਦੀ ਹੈ ਨਾ, ਉਹ ਮਲੋ ਨਾ ਤੇ ਉਹਦੀ ਵਾਹ ਲੱਗ ਜਾਂਦੀ ਹੈ ਬੱਚੇ ਨੂੰ। ਘਿਓ ਦੇਸੀ ਮਲੋ ਤੇ ਉਹਦੀ ਵੀ ਵਾਹ ਲੱਗ ਜਾਂਦੀ ਉਹਨੂੰ ਵੀ। ਇਹ ਜਿਹੜਾ ਤੇਲ ਹੈ ਇਹਦੀ ਵਾਹ ਕੋਈ ਨਹੀਂ ਇਹਨੂੰ ਲੱਗਦੀ। ਇਹ ਜਿਹੜੇ ਵੇਲੇ ਮਰਜ਼ੀ ਗਲੇ ਨੂੰ ਲਾਓ। ਅਗਰ ਕਿਧਰੇ ਦਰਦ ਹੁੰਦੀ ਹੋਏ ਨਾ, ਬਾਜ਼ੂ ਨੂੰ ਹੁੰਦੀ ਹੋਏ, ਪੇਟ ਦੇ ਹੁੰਦੀ ਹੋਏ, ਛਾਤੀ ਨੂੰ ਹੁੰਦੀ ਹੋਏ, ਕਿਧਰੇ ਵੀ ਹੁੰਦੀ ਹੋਏ, ਉੱਤੇ ਤੇਲ ਗਰਮ ਕਰਕੇ ਮਲੋ ਫੌਰੀ, ਉਹਦਾ ਵੀ ਆਰਾਮ ਆ ਜਾਂਦਾ। ठीक है जी, माशाल्लाह। तो यह टोटके ਜਿਹੜੇ ਜੀ ਦੇਖੋ ਜੀ ਅਸੀਂ ਭੁੱਲ ਗਏ ਹਾਂ, ਜਿਹੜੇ ਪਹਿਲੇ ਲੋਕ ਸਾਡੇ ਬਜ਼ੁਰਗ ਯੂਜ਼ ਕਰਦੇ ਹਨ, ਤੇ ਉਦੋਂ ਕਿੱਥੇ ਦਵਾਈਆਂ ਹੁੰਦੀਆਂ ਹਨ, ਤੇ ਇਹੀ ਟੋਟਕੇ ਯੂਜ਼ ਕਰਦੇ ਹਨ। ਤੇ ਕੀ ਨਾਰਾ ਪਹਿਲੇ ਲੋਕ ਇੰਝ ਹੀ ਕਰਦੇ ਹਨ ਕਿ ਜੇ ਜ਼ਰਾ ਗਲਾ ਖਰਾਬ ਹੋਣਾ ਜਾਂ ਕਿਸਰਾ ਹੋਣਾ, ਕੱਪੜੇ ਨੂੰ ਤੇਲ ਲਾ ਲੈਣਾ ਤੇ ਉਹ ਗਲੇ ਨੂੰ ਬੰਨ੍ਹ ਲੈਣਾ। ਸਾਡੀ ਤਾਈ ਇੰਝ ਕਰਦੀ ਹੁੰਦੀ ਸੀ, ਹਰ ਰੋਜ਼ਾਨਾ ਹੀ ਉਹ ਗਲੇ ਨੂੰ। ਉਦੋਂ ਤੇ ਹਰੇ ਤੇਲ ਨਹੀਂ ਸੀ ਹੁੰਦਾ, ਨਾ ਘਿਓ ਹੀ ਹੁੰਦਾ ਸੀ। ਉਦੋਂ ਉਹ ਸਰੋਂ ਦਾ ਤੇਲ ਹੀ ਲਾ ਕੇ ਸਾਡੀ ਤਾਈ ਮਲਦੀ ਹੁੰਦੀ, ਬੰਨ੍ਹਦੀ ਹੁੰਦੀ ਸੀ। ਤੇ ਅਗਰ ਇਹ ਜੇ ਨੱਕ, ਜਿਹੜਾ ਨੱਕ ਪੱਕ ਜਾਂਦਾ ਹੈ, ਜਿਹੜਾ ਜ਼ਖਮ ਹੋ ਜਾਂਦਾ ਨੱਕ ਦੇ ਵਿੱਚ, ਉਹ ਇਹ ਤੇਲ ਦਾ ਆਹੋ ਤੇਲ ਗਰਮ ਕਰਕੇ ਨੱਕ ਲਾਓ ਤੁਸੀਂ। ਉਸੇ ਵੇਲੇ 2 ਵਾਰੀ ਇੰਝ ਉਂਗਲੀ ਨੂੰ ਲਾ ਕੇ ਨਾ ਛੂੰ ਛੂੰ ਕਰਕੇ ਤਾਂ ਕਰੋ, ਉਹ ਫਿਰ ਇੱਥੋਂ ਤੋਂ ਸਿੱਧਾ ਆ ਜਾਂਦਾ ਤੇਲ। ਉਸੇ ਵੇਲੇ ਜ਼ੁਕਾਮ ਦਾ ਆਰਾਮ ਆ ਇਹ ਜਾਂਦਾ। ਦੇਖੋ ਜੀ, ਇਹ ਤੇਲ ਜੇ, ਤੇ ਮੈਂ ਤੁਹਾਨੂੰ ਦੱਸਣਾ ਬਾਅਦ ਚੋਂ ਤੇਲ। ਤੇ ਇਹ ਦੇਖੋ, ਇਹ ਬੜਾ ਟੋਟਕਾ ਹੈ ਨਾ ਜਿਹੜਾ ਤੇਲ ਲਾਣਾ। ਹਾਂਜੀ, ਇਹ ਦੇਖੋ ਜੀ, ਇਹ ਤੇਲ ਨੂੰ ਮੈਂ ਨਾ ਉਂਗਲੀ ਨੂੰ ਲਾ ਲਿਆ ਜੀ, ਤੇ ਇਹ ਦੇਖ ਲਓ। ਇਹ ਹੁਣ ਮੈਂ ਇਹਨੂੰ ਲਾਣਾ ਕਿ ਤੁਹਾਨੂੰ ਨੱਕ 'ਚ, ਇਹ ਦੇਖੋ ਇਹਨੂੰ ਇੰਝ ਕਰਕੇ ਨਾ ਐਸਾ ਉਹਦਾ ਤੁਹਾਨੂੰ ਖਿੱਚਣਾ ਜੇ,
ਜਿਸ ਤਰ੍ਹਾਂ ਸਾਹ ਤੁਹਾਨੂੰ ਤਾਂ ਲੈਂਦੇ ਉਹ ਤਾਂ ਤੁਹਾਨੂੰ ਖਿੱਚਣਾ ਜੇ। ਤੇ ਇਹ ਦੇਖੋ, ਇਹ ਦੇਖੋ, ਇੰਝ ਤੇਲ ਤੁਸੀਂ ਲਾਓਗੇ ਤੁਹਾਡਾ ਜ਼ੁਕਾਮ ਬਿਲਕੁਲ ਜਿਹੜਾ ਨਾ ਉਹ ਸਿਰ ਤੱਕ ਠੀਕ ਹੋ ਜਾਏਗਾ। ਤੇ ਇੰਝ ਤੁਸੀਂ ਸਿਰ ਤੇ ਵੀ ਲਾਣਾ ਹੈ ਤੇ ਇੰਝ ਹੀ ਤੁਸੀਂ ਗਲੇ 'ਚ ਲਾ ਲੈਣਾ ਹੈ। ਹਾਂ, ਤੇ ਸਿਰ ਨੂੰ ਤੁਸੀਂ ਗਰਮ ਕਰਕੇ ਹੀ ਲਾਣਾ ਹੈ, ਸਿਰ ਨੂੰ ਉਸੇ ਵੇਲੇ ਨਿਛਾਂ ਖਲੋ ਜਾਂਦੀਆਂ। ਇਹ ਦੇਖੋ ਇੰਝ ਤੁਸੀਂ ਲਾ ਲੈਣਾ ਤੇਲ। ਤੇ ਇਹ ਟੋਟਕਾ ਜਮਾਓ, ਬਹੁਤ ਅੱਛਾ ਟੋਟਕਾ ਜੀ। ਤੇ ਅੱਲਾਹ ਤਾਲਾ ਸਾਰਿਆਂ ਨੂੰ ਖੁਸ਼ ਰੱਖੇ ਤੇ ਦੁਆਵਾਂ ਯਾਦ ਰੱਖਿਓ। ਇਹ ਬੱਚਿਆਂ ਨੂੰ ਬੜਾ ਇਹਦਾ ਟੋਟਕੇ ਦਾ ਆਰਾਮ ਹੈ। ਸਾਡੇ ਇਹ ਬੱਚੇ ਮਾਸ਼ਾਅੱਲਾ ਜਿੰਨੇ ਮੇਰੇ ਵੀ ਸਨ ਤੇ ਪੋਤਰੀਆਂ ਪੋਤਰੇ ਵੀ, ਤੇ ਮੈਂ ਇਹਨਾਂ ਨੂੰ ਦਵਾਈ ਪਾਕਿਸਤਾਨ ਵੀ ਨਹੀਂ ਉਸ ਤਰ੍ਹਾਂ ਲਿਆ ਕੇ ਦਿੱਤੀ, ਇੱਥੇ ਵੀ ਨਹੀਂ ਲਿਆ ਕੇ ਦਿੰਦੇ। ਰਾਤ ਨੂੰ ਜੇ ਬੱਚੇ ਨੂੰ ਠੰਡ ਠੁੰਡ ਲੱਗੇ ਤੇ ਰਾਤ ਨੂੰ ਨੂੰ ਮੈਂ ਨਹੀਂ ਆ ਕੇ ਇਹਨੂੰ ਤੇਲ ਗਰਮ ਕਰਕੇ ਮਲ ਜੇ। ਇਹ ਮੈਨੂੰ ਵੀ ਪਤਾ ਜੇ, ਕਿਉਂਕਿ ਮੇਰੇ ਬੱਚੇ ਮਾਸ਼ਾਅੱਲਾ 5 ਬੱਚੇ ਜੇ, ਤੇ ਮੈਂ ਬਹੁਤ ਘੱਟ ਦਵਾਈ ਉਹਨਾਂ ਨੂੰ ਖਵਾਉਂਦਾ ਜੇ। ਜੇ ਉਹਨਾਂ ਕਈ ਦਫਾ ਬੁਖਾਰ ਜਾਂ ਜ਼ੁਕਾਮ ਹੋ ਜਾਵੇ, ਬੁਖਾਰ ਤੇ ਚਲੋ ਸ਼ਰਬਤ ਪਿਆ ਲੈਣ, ਲੇਕਿਨ ਅਗਰ ਉਹਨਾਂ ਜ਼ੁਕਾਮ ਵਗੈਰਾ ਜਾਂ ਗਲਾ ਖਰਾਬ ਜਾਂ ਖਾਂਸੀ ਹੁੰਦੀ ਹੈ ਤੇ ਜਾਂ ਨਿਛਾਂ ਆਉਂਦੀਆਂ ਨੇ, ਮੈਂ ਇਹ ਤੇਲ ਗਰਮ ਕਰਕੇ ਜਿਹੜਾ ਨਾ ਆਪਣੀ ਇਹਦੇ ਨੂੰ ਆਲਣਾ ਕਿ ਤੇਲ ਕਰਕੇ ਨਾ ਇਹਨਾਂ ਨੂੰ ਲਾ ਦਿਓ ਤੇ ਉਹ ਆਰਾਮ ਆ ਜਾਂਦਾ ਹੈ, ਦਵਾਈ ਦੀ ਜ਼ਰੂਰਤ ਹੀ ਨਹੀਂ ਪੈਂਦੀ। ਇਸ ਲਈ ਜਿਹੜਾ ਤੁਸੀਂ ਵੀ ਇਹ ਟੋਟਕਾ ਯੂਜ਼ ਕਰੋ ਤੇ ਬਹੁਤ ਕਮਾਲ ਦਾ ਟੋਟਕਾ ਜੇ। ਇਹ ਬਹੁਤ ਸਾਰੀ ਦਵਾਈਆਂ ਜਿਹੜੀਆਂ ਤੁਸੀਂ ਖਾਂਦੇ ਹੋ ਬੱਚੇ ਵੀ ਨਹੀਂ ਸਹੀ ਹੁੰਦੀਆਂ, ਤੁਸੀਂ ਆਪੇ ਵੀ ਖਾਂਦੇ ਹੋ, ਨਹੀਂ ਸਹੀ ਹੁੰਦੀਆਂ ਦਵਾਈਆਂ, ਤੇ ਇਹਨਾਂ ਕੋ ਬਚੋ। ਠੀਕ ਹੈ ਜੀ। ਅਗਰ ਤੁਹਾਨੂੰ ਇਹ ਵੀਡੀਓ ਪਸੰਦ ਆਈ ਜੇ ਤੇ ਇਹਨੂੰ ਲਾਈਕ ਕਰੋ, ਇਹਨੂੰ ਸ਼ੇਅਰ ਕਰੋ ਤੇ ਇਹਨੂੰ ਸਬਸਕ੍ਰਾਈਬ ਵੀ ਕਰ ਦਿਓ। ਤੇ ਠੀਕ ਹੈ ਜੀ, ਅੱਲਾ ਹਾਫਿਜ਼।